अल्लाह ने नियत कर दी मनो इत्मीनाने ਸਾਡੀ ਨਗਰੀ ਲਖਨਊ ਤੋਂ ਘੱਟ ਨਹੀਂ ਮੇਰੇ ਵਤਨ ਵਾਲਿਓ ਚਾਰ ਆਸਮਾਨੀ ਕਿਤਾਬਾਂ ਰਮਜ਼ਾਨ ਦੇ ਮਹੀਨੇ ਚ ਉਤਰੀਆਂ ਤੌਰਾਤ ਅੰਜੀਲ ਜ਼ਬੂਰ ਕੁਰਾਨ ਸ਼ਬੇ ਕਦਰ ਦੀ ਰਾਤ ਕੁਰਾਨ ਉਤਰਾਏ ਸਾਹਮਣੇ ਤੇ ਕੁਰਾਨ ਰਸੂਲ ਸਫੀ ਕਰੇ ਚੌਦਾਂ ਦਾ ਜ਼ਵਾਰਾ ਬੈਤੁੱਲਾ ਦਾ ਹਾਜੀਆਂ ਹੁਸੈਨ ਬਾਦਸ਼ਾਹ ਦਾ ਮਦਾ ਖਾਨਾ ਅੱਲਾ ਦੀ ਕਸਮ ਜਾ ਕੇ ਪਿਆਦਾ ਰਮਜ਼ਾਨ ਦਾ ਮਹੀਨਾ ਤ੍ਰੈ ਹਿਜਰੀ 15 ਰਮਜ਼ਾਨ ਉਲ ਮੁਬਾਰਕ ਨੂੰ ਬਤੂਲ ਦੀ ਝੋਲੀ ਚ ਬੋਲਣ ਵਾਲਾ ਕੁਰਾਨ ਉਤਰਾਏ ਬੋਲਣ ਵਾਲਾ ਕੁਰਾਨ ਤਵੱਜੋ ਫਰਮਾਓ ਬੀਬੀ ਫਰਮਾਇਆ ਬਾਬਾ ਹੱਥਾਂ ਤੇ ਚਾਏ ਨੇ ਚਿਹਰੇ ਤੇ ਮੁਸਕਰਾਹਟ ਦੀ ਲਾਏ ਨਾਨੀ ਨੇ ਨਵਾਸੇ ਤੋਂ ਬਿਠਾ ਨਵਾਸੇ ਨੇ ਨਾਨੀ ਤੋਂ ਗਰਮੀ ਜ਼ਿਆਦਾ ਮੈਂ ਚਾਹੁੰਦਾ ਮੈਂ ਚਲੋ ਤੁਸੀਂ ਮੇਰੇ ਨਾਲ ਇਹਨਾਂ ਗੱਲਾਂ ਤੇ ਬੋਲੋ ਤੋਂ ਬਾਅਦ ਮੈਂ ਸ਼ੇਰ ਨਾਨੀ ਨੇ ਨਵਾਸੇ ਤੋਂ ਬਿਠਾ ਦਸਤੂਰ ਜ਼ਮਾਨਾ ਹੈ ਬੱਚਾ ਜੰਮ ਪਵੇ ਨਾਨਕੇ ਦਾਦਕੇ ਇਕੱਠੇ ਹੋਵੇ ਨੇ ਬੱਚਾ ਸੋਹਣਾ ਹੋਵੇ ਨਾਨਕੇ ਆਪਣੇ ਨਾਲ ਦਾਦਕੇ ਆਪਣੇ ਨਾਲ ਮੈਂ ਚਿਹਰਾ ਦੇਖਣਾ ਜਿਹੜਾ ਮਹਿਲਾ ਵਿੱਚ ਆਇਆ ਹੈ ਤੇ ਜੀਂਦਾ ਬੈਠਾ ਹੈ ਤੇ ਬੋਲਿਆ ਨਹੀਂ ਨਾਨਕੇ ਆਪਣੇ ਨਾਲ ਲੈਂਦੇ ਦਾਦਕੇ ਆਪਣੇ ਨਾਲ ਸ਼ੂਮੀ ਕਿਸਮਤ ਬੱਚਾ ਹੀ ਮੇਰੇ ਆਰ ਜੰਮ ਪਵੇ ਹੋ ਸਕਦਾ ਤੂੰ ਘਰ ਮਲ ਵਜੇ ਯਾਦ ਰੱਖੋ ਜਲਾਲਪੁਰ ਨਿਆਣੇ ਪੜਦਾ ਖਲੋਤਾ ਮੁਕਦਰਾ ਵਾਲੇ ਘਰ ਚ ਹੀ ਹੋ ਜਾਏ ਬੱਚੇ ਪੈਦਾ ਹੋਣ ਗਰੀਬ ਮਾਂ ਪਿਓ ਹੋਵੇ ਅੱਲਾ ਇਹਸਾਨ ਕਰਨ ਤੇ ਆਵੇ ਤਾਂ ਦੇਰ ਨਹੀਂ ਲੈਂਦਾ ਅੱਲਾ ਪੁੱਤਰ ਦਿੰਦਾ ਹੈ ਭਾਵੇਂ ਕੋਝਾ ਕਾਲਾ ਹੋਵੇ ਗਰੀਬ ਮਾਂ ਪਿਓ ਜਾਣ ਬੁੱਝ ਕੇ ਨਾ ਅਮੀਰ ਰੱਖਦੇ ਨੇ ਹੁਸੈਨ ਅਮੀਰ ਬਣਾ ਛੱਡਦੇ ਨਾਨੇ ਨੇ ਨਵਾਸੇ ਤੋਂ ਦਿੱਤਾ ਨਵਾਸੇ ਨੇ ਨਾਨੇ ਤੋਂ ਦਿੱਤਾ ਇਹ ਮਜਮਾ ਮੇਰੀ ਇਸ ਗੱਲ ਤੇ ਨਹੀਂ ਬੋਲ ਮੈਂ ਵਤਨ ਦਾ ਮਿਲਾ ਜਾਣਦਾ
میں مزاج دا لفظ اپنے تے نہیں لفظ میں آکھے نانے نے نواسے تے بیٹھا نواسے نے نانے تے بیٹھا تے بندے تھوڑے بولے پیڑا پوے میں یہ لفظ محنت نال کر کے محنت نال آکھا تے وقت اسے لفظ تے بولے سو میں آکھا نانے نے نواسے تے بیٹھا نواسے نے نانے تو بیٹھا تو تسان نے بولے میں آکھا ممبر رسول سپیکر قسم جا کے پیادا اتھا نبوت اتھا امامت نبوت اور امامت یہ جدا چار رکھی ہک ہو گئی سارے بول پائے زندگیاں ہوئے جڑے ہاتھ کھڑے ہوئے بادشاہ حسین دی ذری نال مس ہوئے توجہ فرماؤ مینو اطمینان فرمایا بابا مزید تعارف کرواو وضاحت نہیں کرنا چاہتا شرح نہیں کرنا چاہتا توضیح نہیں کرنا چاہتا اس بھائی پچھلے نو جدا ہوئے اس پیچھے رہ رہے ہیں پیچھے اپنا سمیر حسین میں تن سنیا نہیں ہتھی نوٹ کے دیکھ میں دہر میں جناب نو شہر چ سنوائنا جہے بندے میں در ویک رہے اسے بول رہے توجہ فرماؤ عبادت ہی درج ہو جاسی پوری توجہ مزید تعارف کراؤ آون والا کون آئے میں شرح نہیں کرنی میں دیکھنا میرا وطن کتنا حسین ہے کتنا سونا سن لے پوری توجہ جڑے